ਆਏ ਵੈ ਸਿਫਤ ਖਸਮਦੀ ਨੂਰ ਅਸ਼ੋ ਕੁਸ਼ੋਂ ਹੋ ਜਹੀ ਹੈ ਤੁਧ ਬਿਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਹੈ ਸਜਣ ਸਚਾ ਪਾਤਸ਼ਾਹ ਸ਼ਸ਼ਾਨ ਸ਼ਾਹ ਜਿਸ ਪਾਸ ਬੈਠਿਆ ਸੋ ਹੀ ਹੈ ਸਭਨਾ ਦਾ ਵੇਸਾ ਵਾਹਿਗੁਰੂ ਜੀ ਤਨਾ ਸ੍ਰੀ ਮਹਿਲਾ ਪੰਜਵਾਂ ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤਿਨ ਹੀ ਸੁਣਿਆ ਦੁੱਖ ਸੁਖ ਮੇਰਾ ਤੋ ਬਿਦਨੀ ਕੀ ਖਟਾਨੀ ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤਿਨ ਹੀ ਸੁਣਿਆ ਦੁੱਖ ਸੁਖ ਮੇਰਾ ਤੋ ਬਿਦਨੀ ਕੀ ਖਟਾਨੀ ਜੀ ਕੀ ਏਕੈ ਹੀ ਪਹਿਮਾਨੀ ਅਵਰ ਜਤਨ ਕਰ ਰਹੇ ਬਹੁ ਤੇਰੇ ਤਿਨ ਤਿਲ ਨਹੀਂ ਕੀਮਤ ਜਾਨੀ ਰਹਾ ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀ ਨੋ ਮੰਤਾਨੀ ਡਿਗੈ ਨਾ ਡੋਲੈ ਦ੍ਰਿੜ ਕਰ ਰਹੇ ਹੋ ਪੂਰਨ ਹੋਏ ਤ੍ਰਿਪਤਾਨੀ ਹੋਏ ਜੁਬੀਜ ਹਮ ਤੁਮ ਕਛ ਹੋਤੇ ਤਿਨ ਕੀ ਬਾਤ ਬਿਲਾਨੀ ਅਲੰਕਾਰ ਮਿਲ ਥੈਲੀ ਹੋਈ ਹੈ ਤਾਂ ਤੇ ਕਨਿਕ ਵਖਾਨੀ ਰਗਤਿਓ ਜੋਤ ਸਹਿਜ ਸੁਖ ਸ਼ੋਭਾ ਬਾਜੇ ਅਨਹਤ ਬਾਣੀ ਕਹੋ ਨਾਨਕ ਨੇ ਚਲ ਘਰ ਬਾਂਧਿਓ ਗੁਰ ਕੀ ਓ ਬੰਧਾਨੀ ਪ੍ਰਗਟਿਓ ਜੋਤ ਸਹਿਜ ਸੁਖ ਸ਼ੋਭਾ ਬਾਜੇ ਅਨਹਤ ਬਾਣੀ ਕਹੋ ਨਾਨਕ ਨੇ ਚਲ ਘਰ ਬਾਂਧਿਓ ਗੁਰ ਕੀ ਓ ਬੰਧਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਗ੍ਰੰਥ ਸਾਹਿਬ ਸਿੰਘ ਜੀ ਸਭ ਜੀ ਦੀ ਰਹਿਮਤ ਦੇ ਨਾਲ ਨਵੇਂ ਸਾਲ ਦੀ ਆਮਦ ਦੀ ਖੁਸ਼ੀ ਵਿੱਚ ਆਪ ਸਭ ਇਕੱਤਰ ਹੋ ਸਤਿਗੁਰੂ ਜੀ ਦੇ ਮਹਾਨ ਸੰਦੇਸ਼ ਨਾਲ ਉਪਦੇਸ਼ ਨਾਲ ਆਪ ਜੁੜ ਰਹੇ ਹੋ ਸਤਿਗੁਰੂ ਜੀ ਗੁਰੂ ਨਾਨਕ ਪਾਤਸ਼ਾਹ ਜੀ ਜਗਤ ਗੁਰੂ ਬਾਬਾ ਨਾਨਕ ਜੀ ਸੰਸਾਰ ਨੇ ਉਹਨਾਂ ਨੂੰ ਹਜ਼ਰਤ ਵੀ ਕਿਹਾ ਹਜ਼ਰਤ ਬਾਬਾ ਨਾਨਕ ਜੀ ਜਿਹੜੇ ਪ੍ਰੇਮ ਦੇ ਵਿੱਚ ਉਹਨਾਂ ਦੇ ਪ੍ਰੇਮ ਦੀ ਪੁਕਾਰ ਦੇ ਵਿੱਚ ਪ੍ਰੇਮ ਦੇ ਤੀਰ ਨਾਲ ਬਿੰਨੇ ਗਏ ਉਹਨਾਂ ਨੇ ਆਪਣਾ ਬਲ ਖਾ ਦਿੱਤਾ ਸਤਿਗੁਰੂ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਨ ਅੰਕ ਦਸ ਨੱਬੇ ਦੇ ਬਖਸ਼ਿਸ਼ ਕਰਦੇ ਨੇ ਇਸ ਤੋਂ ਪਹਿਲੇ ਥੋੜ੍ਹੀ ਜਿਹੀ ਮੈਂ ਆਪ ਜੀ ਦੀ ਨਜ਼ਰ ਕਰ ਦੇਵਾਂ ਮਨੁੱਖ ਆਪਣੇ ਜੀਵਨ ਦੇ ਵਿੱਚ ਸਭ ਤੋਂ ਵੱਧ ਰਾਖੀ ਕਰਦਾ ਖਜ਼ਾਨੇ ਦੀ ਖਜ਼ਾਨੇ ਦੀ ਬੜੀ ਰਾਖੀ ਕਰਦਾ ਖਜ਼ਾਨਾ ਹੁੰਦਾ ਜਗਤ ਗੁਰੂ ਬਾਬਾ ਨਾਨਕ ਜੀ ਨੇ ਕਿਹਾ ਕਿ ਸਿੱਖ ਤੇਰੇ ਜੀਵਨ ਦਾ ਖਜ਼ਾਨਾ ਤੇਰਾ ਦਿਲ ਹੈ ਜੇਕਰ ਕਿਤੇ ਤੂੰ ਦਿਲ ਦੀ ਰਾਖੀ ਕਰੇ ਸਤਿਗੁਰੂ ਜੀ ਦੇ ਮਹਾਨ ਉਪਦੇਸ਼ ਅੰਕ 1090 ਸਤਿਗੁਰੂ ਜੀ ਆਖਦੇ ਦਿਲ ਦਰਬਾਨੀ ਜੋ ਕਰੇ ਦਰਵੇਸ਼ੀ ਦਿਲ ਰਾਸ ਇਸ਼ਕ ਮੁਹੱਬਤ ਨਾਮ ਕਾ ਲਿਖਾ ਕਰਦੇ ਪਾਸ ਅੰਕ 1090 ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਨੇ ਜਿਨ੍ਹਾਂ ਨੇ ਟ੍ਰੈਡੀਸ਼ਨਸ ਆਫ ਦਰਵੇਸ਼ ਪੜ੍ਹਿਆ ਉਹਨਾਂ ਨੂੰ ਪਤਾ ਸੰਸਾਰ ਦੇ ਵਿੱਚ ਆਲਾ ਦਰਜੇ ਦੇ ਮੌਲਾਨਾ ਰੂਮੀ ਵਰਗੇ ਵੀ ਸੰਸਾਰ ਦੇ ਵਿੱਚ ਦਰਵੇਸ਼ ਹੋਏ ਨੇ ਲੇਕਿਨ ਜੋ ਪਰਿਭਾਸ਼ਾ ਜੋ ਡੈਫੀਨੇਸ਼ਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਦਰਵੇਸ਼ ਨੇ ਦਿੱਤੀ ਸ਼ਾਇਦ ਕੋਈ ਦੇ ਸਕੇ ਸਤਿਗੁਰੂ ਜੀ ਆਖਦੇ ਨੇ ਦਿਲ ਦਰਬਾਨੀ ਦਰਬਾਨੀ ਕਹਿੰਦੇ ਰਾਖੀ ਕਰਨੀ ਸਤਿਗੁਰੂ ਜੀ ਆਖਦੇ ਨੇ ਜੇਕਰ ਕੋਈ ਮਨੁੱਖ ਆਪਣੇ ਦਿਲ ਦੀ ਰਾਖੀ ਕਰ ਲਵੇ ਦਿਲ ਤੋਂ ਉਹਦਾ ਖਜ਼ਾਨਾ ਨਹੀਂ ਹੈਗਾ ਮਨੁੱਖ ਕੋਲ
ਪਹਿਲਾਂ ਕੱਲ੍ਹ ਨੂੰ ਆਪਣੇ ਬੜੇ ਸਾਰੇ ਖਜ਼ਾਨੇ ਇਕੱਠੇ ਕੀਤੇ ਨੇ, ਸਤਿਗੁਰੂ ਜੀ ਆਖ ਕੇ ਦਿਲ ਦੀ ਰਖਵਾਲੀ ਕਰ, ਇਹ ਮਾੜਾ ਬੜੀ ਛੇਤੀ ਹੋ ਜਾਂਦਾ, ਬੁਰਾ ਬਹੁਤ ਛੇਤੀ ਹੋ ਜਾਂਦਾ। ਅੱਜ ਜੇਕਰ ਤੂੰ ਦਿਲ ਦੀ ਰਾਖੀ ਕਰੇ, ਦਿਲ ਦਰਵਾਨੀ ਜੋ ਕਰੇ, ਫਿਰ ਕਹਿੰਦੇ ਦਰਵੇਸ਼ੀ ਦਰਦਾਸ, ਕਹਿੰਦੇ ਫਿਰ ਦਰਵੇਸ਼ ਦਿੱਲੀ ਇਹ ਕੁੰਜੀ ਬਣ ਜਾਵੇ, ਆਪ ਤੂੰ ਬੰਦਾ ਨਾ ਰਹਿ ਕੇ ਤੂੰ ਇਸ ਸੰਸਾਰ ਦੇ ਵਿੱਚ ਦਰਵੇਸ਼ ਬਣ ਜਾਵੇਗਾ, ਫਿਰ ਤੇਰੇ ਲਿਖੇ ਦੇ ਵਿੱਚ ਆਪ ਤੂੰ ਦੀ ਵਿਚਾਰ ਨਹੀਂ ਆਵੇਗੀ, ਫਿਰ ਤਾਂ ਇਸ਼ਕ ਮੁਹੱਬਤ ਨਾਨਕਾ ਲਿਖਾ ਕਰਦੇ ਪਾਸ। ਕਹਿੰਦਾ ਫਿਰ ਤੂੰ ਐਸਾ ਦਰਵੇਸ਼ ਹੋਵੇਗਾ ਕਿ ਸੰਸਾਰ ਦੇ ਵਿੱਚ ਵੰਡਿਆ ਤੇਰੇ ਵੱਲੋਂ ਮੁਹੱਬਤ ਅਤੇ ਇਸ਼ਕ ਦਾ ਪੈਗਾਮ ਤੇਰੇ ਜੀਵਨ ਦੇ ਵਿੱਚ ਤੇਰੇ ਲਿਖੇ ਨੂੰ ਪਾਸ ਕਰ ਦੇਵੇਗਾ। ਪਰ ਸਾਡੇ ਲਿਖ ਬੜੀ ਮਜਬੂਰੀ ਹੈ, ਤਕਲੀਫ ਹੱਕ ਲਓ। ਬੁੱਲੇ ਸ਼ਾਹ ਦੀ ਮੈਂ ਆਪ ਜੀ ਦੇ ਨਜ਼ਰ ਦੋ ਲਾਈਨਾਂ ਰੱਖਣੀਆਂ ਨੇ, ਬੜੀ ਜ਼ਰੂਰੀ। ਬੁੱਲੇ ਸ਼ਾਹ ਕਹਿੰਦੇ ਨੇ, ਪੜ ਪੜ ਆਲਮ ਫਾਜ਼ਲ ਹੋਇਓ, ਕਦੀ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ, ਭੱਜ ਭੱਜ ਵੜਦਾ ਹੈ ਮੰਦਰ ਮਸਜਿਦ, ਕਦੀ ਆਪਣੇ ਅੰਦਰ ਵੜਿਆ ਹੀ ਨਹੀਂ। ਦੇਖੋ ਮੈਂ ਵੇਖਦਾ ਸੰਸਾਰ ਦੇ ਵਿੱਚ ਵਿਦਿਆ, ਸੰਸਾਰ ਵਿੱਚ ਪੜ੍ਹੇ ਲਿਖੇ ਲੋਕਾਂ ਨੂੰ, ਅੱਜ ਸੰਸਾਰ ਦੀ ਬੁਲੰਦੀਆਂ ਛੂਣ ਵਾਲਿਆਂ ਨੂੰ ਆਪਣੇ ਬਾਰੇ ਨਹੀਂ ਪਤਾ। ਪੜ ਪੜ ਆਲਮ ਫਾਜ਼ਲ, ਸਿੱਖ ਨੂੰ ਲੋੜ ਨਹੀਂ ਆਈ ਆਲਮ ਫਾਜ਼ਲ ਮਿਲਦੀ, ਪੜ ਪੜ ਸੰਸਾਰ ਦੇ ਵਿੱਚ ਆਲਮ ਫਾਜ਼ਲ ਹੋ ਗਏ, ਕਹਿੰਦਾ ਆਪਣੇ ਆਪ ਨੂੰ ਪੜ੍ਹਿਆ। ਸਤਿਗੁਰੂ ਜੀ ਕਹਿੰਦੇ ਦਰਵੇਸ਼ ਨੇ ਦਿਲ ਦੀ ਰਾਖੀ ਕੀਤੀ, ਪਰ ਦਿਲ ਦੀ ਰਾਖੀ ਕਰਦਿਆਂ ਕਰਦਿਆਂ ਆਪਣੇ ਆਪ ਨੂੰ ਪੜ੍ਹ ਲਿਆ। ਨਵੇਂ ਸਾਲ ਦੇ ਵਿੱਚ ਨੰਬਰ ਨਹੀਂ ਬਦਲਿਆ, ਨਵੇਂ ਸਾਲ ਵਿੱਚ ਜ਼ਿੰਦਗੀ ਬਦਲ ਜਾਣੀ ਚਾਹੀਦੀ, ਆਪਣੇ ਆਪ ਨੂੰ ਪੜ੍ਹੀ। ਗੁਰਦੁਆਰੇ ਵੀ ਆਈ ਆਪਣੇ ਅੰਦਰ ਵੀ ਬੜੀ ਹੈ, ਗੁਰਦੁਆਰੇ ਤੋਂ ਵੜਦੇ ਹਾਂ ਪਤਾ ਨਹੀਂ ਕੀ ਕੁਛ ਕਰਦੇ ਹਾਂ, ਮਹਿਕਮਾ ਚਾਹੁੰਦਾ ਮੁੱਦਾ ਇਹ ਗੁਨਾਹ ਛੋੜ ਛੇੜਨਾ ਨਹੀਂ ਚਾਹੁੰਦਾ, ਕਦੇ ਗੁਰਦੁਆਰੇ ਵੜਦੇ ਹੋ ਕਦੇ ਆਪਣੇ ਅੰਦਰ ਵੀ ਬੜਿਆ ਕਰੋ। ਆਲਮ ਫਾਜ਼ਲ ਬਣ ਕੇ ਸੰਸਾਰ ਵਿੱਚ ਬਹੁਤ ਕੁਛ ਪੜ੍ਹ ਬੈਠੇ ਹੋ, ਬੁੱਲੇ ਸ਼ਾਹ ਦੀ ਪਕਾਰ ਹੈ ਕਦੇ ਆਪਣੇ ਆਪ ਨੂੰ ਵੀ ਬੜਿਆ ਕਰੋ। ਮੈਂ ਸਭ ਜੀ ਵਾਸਤੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਅੱਜ ਦੇ ਨਵੇਂ ਆਮਦ ਨਵੇਂ ਆਵਾਜ਼ ਨਵੇਂ ਆਭਾਸ ਸਤਿਗੁਰੂ ਜੀ ਦੇ ਅੱਜ ਦੇ ਨਵੇਂ ਸ਼ਬਦ ਦੇ ਵਿੱਚ ਆਪ ਸਭ ਜੀ ਦੇ ਵਾਸਤੇ ਆਪਣੇ ਹਿਰਦੇ ਦੇ ਵਿੱਚ ਅਰਦਾਸ ਕਰਾਂਗਾ ਕਿ ਗੁਰੂ ਦਾ ਇਲਮ ਆਪ ਇਹ ਇਲਹਾਮ ਬਖਸ਼ੇ, ਗੁਰੂ ਦੇ ਇਲਮ ਵਿੱਚੋਂ ਆਪ ਨੂੰ ਇਹ ਇਲਹਾਮ ਮਿਲੇ, ਉਸ ਇਲਾਮ ਇਲਹਾਮ ਦੇ ਵਿੱਚੋਂ ਇਲਾਹੀ ਫੁਰਮਾਨ ਮਿਲਣ। ਪਰ ਉਹ ਇਲਾਹੀ ਫੁਰਮਾਨ ਕੀ ਹੈ? ਇਲਾਹੀ ਫੁਰਮਾਨ ਹੈ ਕਿ ਸੰਸਾਰ ਵਿੱਚ ਤੁਹਾਡੇ ਹਿਰਦੇ ਦੇ ਵਿੱਚੋਂ ਇੰਤਿਹਾ ਦੀ ਮੁਹੱਬਤ ਬਾਹਰ ਆਵੇ, ਇੰਤਿਹਾ ਦੀ ਮੁਹੱਬਤ ਬਾਹਰ ਆਵੇ, ਇੰਤਿਹਾ ਦਾ ਪ੍ਰੇਮ ਦਾ ਫਸਾਨਾ ਪਰਦਾ ਇਸ ਸੰਸਾਰ ਦੇ ਵਿੱਚ ਵਗ ਜਾਵੇ, ਤੁਹਾਡੇ ਹਿਰਦੇ ਦੇ ਵਿੱਚੋਂ ਮੁਹੱਬਤ ਹੀ ਮੁਹੱਬਤ ਹੋਵੇ, ਦਸਤੂਰੇ ਇਸ਼ਕ ਦੇ ਵਿੱਚ ਤੁਸੀਂ ਮੁਹੱਬਤ ਦੇ ਪੈਗਾਮ ਨੂੰ ਸਾਰੇ ਸੰਸਾਰ ਦੇ ਵਿੱਚ ਵੰਡ ਦਵੋ, ਜੋ ਗੁਰੂ ਨਾਨਕ ਦੇ ਕਰਦਾ ਹੈ, ਤੁਹਾਡਾ ਨਹੀਂ ਮੇਰਾ ਨਹੀਂ, ਗੁਰੂ ਨਾਨਕ ਦੇ ਕਰਦਾ ਦਸਤੂਰ ਵੀ ਇਸ਼ਕ ਦਾ ਹੈ ਔਰ ਪੈਗਾਮ ਵੀ ਮੁਹੱਬਤ ਦਾ ਹੈ। ਮੈਂ ਆਪ ਸਭ ਵਾਸਤੇ ਅਰਦਾਸ ਕਰਾਂਗਾ, ਸਤਿਗੁਰੂ ਆਪ ਜੀ ਨੂੰ ਤੌਫੀਕ ਬਖਸ਼ੇ, ਆਪ ਜੀ ਨੂੰ ਗੁਰੂ ਦੇ ਕਲਮ ਦੇ ਵਿੱਚੋਂ ਇਹ ਇਲਹਾਮ ਮਿਲੇ, ਇਲਾਹੀ ਫੁਰਮਾਨ ਮਿਲਣ, ਆਪ ਸਭ ਇੱਕ ਦੂਜੇ ਦੇ ਪ੍ਰਤੀ ਆਪਣੇ ਪਿਆਰ ਦੀ ਭਾਵਨਾ ਨੂੰ ਪ੍ਰਗਟ ਕਰ ਸਕੇ। ਇੱਕ ਆਪ ਜੀ ਦੇ ਕੋਲੋਂ ਮੈਂ ਅੱਜ ਵਾਇਦਾ ਵੀ ਲੈਣਾ ਥੋੜ੍ਹਾ ਜਿਹਾ, ਅੱਜ ਦਾ ਦਿਨ ਬਦਲਾਹਟ ਦਾ ਦਿਨ ਹੈ, ਆਹੜ ਦਾ ਦਿਨ ਹੈ, ਅਸੀਂ ਇੱਥੇ ਆਉਂਦੇ ਹਾਂ, ਮੈਂ ਪਿਛਲੇ ਸਾਲਾਂ ਤੋਂ ਅਸੀਂ ਬੜੀ ਬੜੀ ਖਾਮ ਖਾਮ ਹੋਏ ਹਾਂ, ਸਾਰੇ ਇੱਥੇ ਬੈਠੇ ਹਾਂ, ਜਿਹਦੇ ਨਾਲ ਤੁਹਾਡੀ ਸਭ ਤੋਂ ਵੱਧ ਖਾਮ ਖਾ ਹੋਈ ਨਾ, ਜਿਹਨੂੰ ਦੇ ਲੋਕੀ ਪਾਪੇ ਜਾਣ, ਉਸ ਤੋਂ ਬਿਨਾਂ ਮਿਲਿਆ ਇਹ ਕੋਲ ਹੈ ਕਰਾਰ ਮੈਂ ਤੁਹਾਡੇ ਤੋਂ ਲੈਣਾ, ਜਿਹਦੇ ਨਾਲ ਸਭ ਤੋਂ ਵੱਧ ਖਾਮ ਖਾ ਤੁਹਾਡੀ ਹੋਈ। ਕੋਈ ਜ਼ਿੰਦਗੀ ਦੇ ਬਰਤਨ ਨੇ ਆਪਸ ਵਿੱਚ ਕਦੇ ਵੀ ਖੜਕ ਜਾਂਦੇ ਨੇ, ਕੋਈ ਫਰਕ ਨਹੀਂ ਕਰਦਾ, ਜਿਹਦੇ ਨਾਲ ਤੁਹਾਡੀ ਸਭ ਤੋਂ ਵੱਧ ਖਾਮ ਖਾਏ। ਔਰ ਦੂਜੀ ਬਾਤ, ਜੇ ਤੁਹਾਡੇ ਮਨ ਦੇ ਵਿੱਚ ਕਦੀ ਕਿਸੇ ਵਾਸਤੇ ਕੁਝ ਆਇਆ ਵੀ ਹੋਵੇ, ਜਿਹੜਾ ਪ੍ਰਗਟ ਨਾ ਤੁਸੀਂ ਕੀਤਾ ਹੋਵੇ ਕਿਸੇ ਦੇ ਬਾਬਤ, ਮੰਦਾ ਚੰਗਾ ਜੋ ਵੀ ਅਰਗ ਦਾ ਆਪਣਾ ਆਪਣਾ ਅਨੁਭਵ ਹੋਵੇ, ਇਸ ਬੰਦੇ ਚੰਗੇ ਦੀ ਭਾਵਨਾ ਵੀ ਪ੍ਰੇਰਿਤ ਕਰਕੇ ਅੱਜ ਉਹਨੂੰ ਵੀ ਮਿਲ ਜਾਇਓ ਜਿਹਨੂੰ ਤੁਸੀਂ ਕੁਛ ਪ੍ਰਗਟ ਨਹੀਂ ਕਰ ਪਾਏ, ਬੰਦਾ ਰੱਖਿਆ ਮਨ ਵਿੱਚ, ਲੇਕਿਨ ਬੰਦੇ ਦੀ ਭਾਵਨਾ ਹੋ ਸਕਦਾ ਪ੍ਰਗਟ ਨਾ ਹੋਈ, ਉਹਨੂੰ ਵੀ ਆਪਣੇ ਹਿਰਦੇ ਦੇ ਨਾਲ ਆਪਣੀ ਗਲੋਕੜੀ ਦੇ ਨਾਲ ਲਗਾ ਕੇ ਜਾਇਓ। ਮੂੰਹ ਤਿਆਗਣਾ ਬੜਾ ਔਖਾ ਹੈ, ਮਾਨ ਤਿਆਗਣਾ ਬੜਾ ਔਖਾ ਹੈ। ਕਬੀਰ ਸਾਹਿਬ ਤਾਂ ਕਹਿੰਦੇ ਨੇ ਮਾਨ ਮੁਨੀ ਮੁਨੀਵਰ ਗਲੇ, ਕਹਿੰਦੇ ਵੱਡੇ ਵੱਡੇ ਮੁਨੀ ਗਲ ਗਏ ਮਾਨ ਦੇ ਵਿੱਚ, ਮੁਨੀਵਰ ਵੱਡੇ ਵੱਡੇ ਗਲ ਗਏ, ਮਾਨ ਸਦੀ ਭੁੱਖਾ ਹੈ, ਕਹਿੰਦੇ ਮਾਨ ਸਾਰਿਆਂ ਨੂੰ ਖਾ ਗਿਆ। ਮੈਂ ਆਪ ਜੀ ਦੇ ਨਜ਼ਰ ਕਰਾਂਗਾ, ਦੇਖੋ ਮੈਂ ਅਮਰੀਕਾ ਦੇ ਵਿੱਚ ਕੱਲ੍ਹ ਜੀ ਸੋਚਦਾ ਹਾਂ, ਆਪ ਸਭ ਬੜੇ ਪ੍ਰੋਫੈਸ਼ਨਲ, ਮੈਂ ਤਾਂ ਆਪ ਜੀ ਦੇ ਚਰਨਾਂ ਦਾ ਬੜਾ ਨਾਚੀਜ਼ ਦਾ, ਵਾਲ ਸਟਰੀਟ ਦਾ ਮੂੰਹ ਛੋੜਨਾ ਬਹੁਤ ਔਖਾ ਹੈ, ਵਾਲ ਸਟਰੀਟ ਦਾ, ਵਾਲ ਸਟਰੀਟ 'ਤੇ ਹੋਈ ਨਾ, ਅਤੇ ਵਾਲ ਸਟਰੀਟ ਨੂੰ ਛੱਡ ਕੇ
ਮਨ ਲੱਗੇ ਠੇਸ ਤੇ ਕੌਮ ਦਾ ਤੇ ਪੰਥ ਦਾ ਇੱਕ ਚੰਗਾ ਗਰਦਾਰ ਬਣ ਕੇ ਜਾ ਕੇ ਕਿਸੇ ਵਿਸ਼ਵਵਿਦਿਆਲਿਆ ਚ ਬਹਿ ਜਾਵੇ ਵੀ ਮੈਂ ਸਿੱਖੀ ਨੂੰ ਪੜ੍ਹਨਾ ਔਰ 7 ਸਾਲ ਪੜ੍ਹੇ 8 ਸਾਲ ਤੇ ਉਸ ਤੋਂ ਬਾਅਦ ਸਿੱਖ ਧਰਮ ਦੇ ਉੱਪਰ ਕਰੇ ਧਰਮ ਦੀ ਰਿਸਰਚ ਤੇ ਸੰਸਾਰ ਦੀ ਸਭ ਤੋਂ ਟਾਪ ਇਨ ਮੋਸਟ ਯੂਨੀਵਰਸਿਟੀ ਦੇ ਵਿੱਚ ਹਾਰਵਰਡ ਦੇ ਵਿੱਚ ਸਿੱਖ ਧਰਮ ਦੇ ਉੱਪਰ ਰਿਸਰਚ ਫੈਕਲਟੀ ਪ੍ਰੋਫੈਸਰ ਬਣ ਜਾਵੇ ਬੜੀ ਵੱਡੀ ਬਾਤ ਹੁੰਦੀ ਹੈ। ਉਸ ਵਿਸ਼ਾ ਦੇ ਵਿੱਚ ਪਹਿਲਾਂ ਹੋਵੇਗਾ ਜਿਹਨੂੰ ਵਾਲਮਾਰਟ ਨੂੰ ਇੱਦਾਂ ਕਿਸੇ ਖਾਸ ਸਧਾਰਨ ਜਿਹੇ ਸ਼ਬਦ ਵਿੱਚੋਂ ਨਿਕਲ ਕੇ ਕੌਮ ਪੰਥ ਦੇ ਚੰਗੇ ਬਰਦਾਰ ਬਣ ਕੇ ਤੇ ਕਿਸੇ ਥਾਂ ਤੇ ਜਾ ਕੇ ਧਰਮ ਅਧਿਐਨ ਦੇ ਲਈ ਆਪਣੇ ਸਿਰ ਚੁੱਕ ਕੇ ਬਹਿਣ ਦੇ ਵਿੱਚ 7 ਸਾਲ ਦੇ ਲਈ ਧਰਮ ਅਧਿਐਨ ਦੀ ਜਿਹੜੀ ਪੜ੍ਹਾਈ ਉਹਦੇ ਵਾਸਤੇ ਆਪਣਾ ਆਪਾਂ ਨੇ ਸ਼ਾਮਿਲ ਕਰ ਲਿਆ। ਰਾਜਮਾਨ ਨੇ ਮੇਰੇ ਮਿੱਤਰ ਪਰਮ ਮਿੱਤਰ ਮੇਰੇ ਨਜ਼ਦੀਕ ਮੈਂ ਪਿਛਲੇ ਦਿਨ ਵਾਲੇ ਕਰੇ ਗਿਆ 4-5 ਦਿਨ ਪਹਿਲਾਂ ਤੇ ਮੈਨੂੰ ਚਲੇ ਗਿਆ ਵੀ ਸਮਾਂ ਥੋੜ੍ਹਾ ਹੈ ਮਿਲਾਪ ਬੜਾ ਥੋੜ੍ਹਾ ਹੋਇਆ ਮੈਂ ਚਲਾ ਆਇਆ ਉਹਨਾਂ ਪਾਸੋਂ ਅੱਜ ਉਹ ਆਏ ਨੇ ਇੱਥੇ ਅਤੇ ਸਤਿਗੁਰੂ ਜੀ ਦੀ ਕਿਰਪਾ ਉਹਨਾਂ 'ਤੇ ਮਾਨ ਨੂੰ ਵੀ ਛੱਡਿਆ ਮੋਹ ਨੂੰ ਵੀ ਛੱਡਿਆ ਤਿਆਗ ਨੂੰ ਵੀ ਛੱਡਿਆ ਅੱਜ ਕੱਲ੍ਹ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਸਿੱਖ ਧਰਮ ਦੇ ਪ੍ਰੋਫੈਸਰ ਨੇ ਲੈਕਚਰਰ ਨੇ ਔਰ ਮੇਰੀ ਉਮਰਾਂ ਦੀ ਸਾਂਝ ਦੇ ਮੇਰੇ ਪਿਆਰੇ ਨੇ ਔਰ ਮੈਂ ਉਹਨਾਂ ਨੂੰ ਹਜੂਰ ਕਰਾਂਗਾ ਬੋਸਟਨ ਤੋਂ ਆਏ ਹੋਏ ਨੇ ਅਤੇ ਮੈਂ ਉਹਨਾਂ ਨੂੰ ਕਹਾਂਗਾ ਇੱਕ ਵਾਰੀ ਸੰਗਤ ਨੂੰ ਦਰਸ਼ਨ ਦੇਣ ਮੇਰੇ ਕਹਿਣ ਤੋਂ ਬਾਅਦ ਡਾਕਟਰ ਹਰਪ੍ਰੀਤ ਸਿੰਘ ਤੋਂ ਪਲੀਜ਼ ਇੱਕ ਵਾਰੀ ਸੰਗਤ ਨੂੰ ਦਰਸ਼ਨ ਦੇ ਇਹ ਮੈਂ ਆਪਣੀ ਆਉਣ ਵਾਲੀ ਕੁਛ ਤੋਂ ਆ ਸਕਦਾ ਵਾਂ ਵੀ ਇੱਦਾਂ ਦੇ ਮੂੰਹ ਛੱਡੀਏ ਅਸੀਂ ਵਾਲ ਸਟੀਟ ਤੋਂ ਸਫ਼ਰ ਕਰੀਏ ਆਪਣਾ ਧਰਮ ਨੂੰ ਪੜ੍ਹਨ ਦਾ ਅਤੇ ਪੜ੍ਹਾਉਣ ਦਾ ਮਨ ਦੇ ਵਿੱਚ ਇਹੋ ਜਿਹਾ ਜਜ਼ਬਾ ਪੈਦਾ ਹੋਵੇ। ਬੱਚਿਆਂ ਨੂੰ ਮੈਂ ਇੱਕ ਬੇਨਤੀ ਕਰਾਂਗਾ ਲੁੱਕ ਬੈਕ ਪਿਛਲਾ ਦੇਖੋ ਥੈਂਕਸ ਵਾਹਿਗੁਰੂ ਵਾਹਿਗੁਰੂ ਦਾ ਧੰਨਵਾਦ ਕਰੋ ਕਿੰਨਾ ਵਧੀਆ ਸਾਲ ਬਤੀਤ ਹੋ ਗਿਆ ਐਂਡ ਲੁੱਕ ਫਾਰਵਰਡ ਸੋ ਟਰਸਟ ਵਾਹਿਗੁਰੂ ਆਉਂਦੇ ਸਮੇਂ ਨੂੰ ਦੇਖੋ ਵਾਹਿਗੁਰੂ ਤੇ ਟਰਸਟ ਕਰੋ ਐਂਡ ਲੁੱਕ ਅਰਾਊਂਡ ਬਲੀਵ ਵਾਹਿਗੁਰੂ ਬੱਚਿਓ ਆਪਣਾ ਆਲਾ ਦੁਆਲਾ ਵੇਖੋ ਪਰ ਵਾਹਿਗੁਰੂ ਤੇ ਵਿਸ਼ਵਾਸ ਕਰੋ ਐਂਡ ਲੁੱਕ ਵਿਦਨ ਯੋਰਸੈਲਫ ਆਪਣੇ ਆਪ ਨੂੰ ਵੇਖੋ ਪਰ ਫਾਈਂਡ ਵਾਹਿਗੁਰੂ ਇਹ ਵੀ ਬੜਾ ਇੱਕ ਵਧੀਆ ਸੁਨੇਹਾ ਮੇਰੇ ਮਿੱਤਰ ਨੇ ਮੈਂ ਦਿੱਤਾ ਮੇਰੇ ਮਿੱਤਰ ਨੇ ਮਿੰਦਰਪਾਲ ਸਿੰਘ ਨੂੰ ਦੁੰਡਾ ਸਾਹਿਬ ਮੈਂ ਕਿਹਾ ਜੀ ਮੈਂ ਸਪਰੈਡ ਕਰਾਂਗਾ ਸੰਗਤ ਦੇ ਵਿੱਚ ਉਹਨਾਂ ਤੋਂ ਮੈਂ ਬੜਾ ਮਾਣ ਹੈ ਪਿਆਰ ਵੀ ਮੇਰੇ ਮੈਂ ਸੰਤ ਸੰਗਤਾਂ ਦੇ ਵਾਸਤੇ ਅਰਦਾਸ ਕਰਾਂਗਾ ਗੁਰੂ ਦਾ ਇਲਮ ਇਲਾਹਾਮ ਬਖਸ਼ੇ ਇਲਾਹੀ ਫਰਮਾਨਾ ਵਿੱਚੋਂ ਆਪ ਸਭ ਨੂੰ ਮੁਹੱਬਤ ਦਾ ਪੈਗਾਮ ਦਿਓ ਅਤੇ ਰਸੂਲ ਇਸ਼ਕ ਨਿਭਾਓ ਸਭ ਨੇ ਉਹਨੂੰ ਮਿਲ ਉਹਨਾਂ ਨੂੰ ਮਿਲ ਕੇ ਜਾਣਾ ਹੈ ਜਿਹਨਾਂ ਨਾਲ ਥੋੜ੍ਹੀ ਜਿਹੀ ਖਾਣਾ ਖਾਣ ਇਨੀ ਕੁਛ ਵਕਤ ਮਾਂ ਬੁਲਾ ਚੁੱਕਾ ਦੇਖਣਾ ਤੇਰੀ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।